वाहिगुरु जी का खालसा, वाहिगुरु जी की फतेह। पहला तो जिहड़ा हालात है पंजाब दे, उह प्रतख हो जांदे इस घर तों कि पंजाब दे विच की कुछ वापर रहा। एक घर दे दो नौजवान, एक पहला नशे नाल पूरा हुंदा ते इक उहदे भोग तों पहला ही उह भी पूरा हो जांदा। तुसीं इहनां मापिआं दी हालत वेखो। सो हकूमतां नूं मैं पुछणा चाहुंदा कि एक पासे असीं दावे करदे फिरदे हां वड्डे वड्डे कि पंजाब दे विच मैं नौजवानां नूं भड़का रिहा, ये जिहड़े नौजवान घरां चों घर खाली हो गए ने, छोटा जिहा उहदा पुत्तर है, एक धी है, हुण इह हकूमतां नूं पुछणा चाहीदा वी नशा जिहड़ा विक रिहा जे तां तुहाडे वस दी गल नहीं, इहनूं बंद करना। फिर असीं तां करावांगे, पर फिर तुसीं चीकां ना मारिओ कि तुसीं किहड़े तरीके नाल करा रहे जो किवें करोगे। मैं जदों पिंडां च जाणा नौजवानां नूं अपील करदा अज्ज कि इह घर दी हालात तुसीं वेखो, जिहड़ा नशा है उह बंदे नूं होशोहवास भुला दिंदा वी मेरा फायदा की, नफा की, नुकसान की है। पर अपने माँ प्यो वल झाती मारो, अपनी कौम वल झाती मारो कि साढ़े माँ प्यो साढ़े धियां पुत किहड़े हालातां च गुजरनगे बाद च, ते साडी कौम जे हुण जवान नौजवान ही ना रहे ते संघर्ष करना करना, अपने हक्कां दी गल तां करांगे जो कि जवानी बचूगी। सो नौजवानों, इस गल दे उत्ते तहैया करो कि इह छड्डिआं तंगी ते तुहानूं आउणी है, पर घट्टो घट्ट अपना निश्चा करो, मन इह अपने इहनां माँ प्यो वल वेखो भी इह इहनां दा की जीवन है मगरों। सो सारिआं दा ही इदां है, जिहड़े कर रहे उहनां दी सगों ज़्यादा माड़ी हालत है। उन्होंने घरों के लड़ाई झगड़े कुटमार पैसों को खोना फिर बाहर जाके लुटा करनिया, ये सब कुछ नशे से फसे हुए नौजवान करते हैं। उन्होंने अपील है, बड़ी निम्रता सहित बेनती है, तो मैं हाथ जोड़ के उन्होंने बेनती करदा कि तुसी मुड़ो घरों, तो गुरु के सिख बन के मुड़ो। जी आप गुर भाई लहर चलाई है, वह भी अर्थ यही मैं मंदा कि आप सारे एक दूजे के भरा हाँ, तो भरा आप बनना तो जे आप गुरु गोबिंद सिंह महाराज के पुत्र बनीए, तो इन्हां माँ प्यो की जिंदगी भी सौखी होवे, ना नशे पत्ते करिए। तो धियां भैणों नूं भी बेनती है जिहड़ियां अपनियां बीबियां ने, तुसीं अपने भरावां नूं अपने घर वालियां नूं प्रेरित करो कि वह खंडे बाटे की पौल छकण। ये किसी नूं टोकना नहीं, कई मैं सुनिया कई घरां दे विच बीबियां आप कहिंदियां भी नहीं तुसीं ये काम ते नहीं तुरना, सो हुण आह काम ते चंगा नहीं ना जिहड़ा होया जिहड़ा वापर रिहा। सो इस करके ये माँ प्यो का दुख हुकूमत भी वेखे कि ये एक घर है हजे, तो इतों 3 किलोमीटर दूर एक होर नौजवान कल ही उहदी मौत होई है, उहदा संस्कार भी अजे नहीं होया। इदां हुण हर पिंड दे विच 5-10-20 नौजवान ऐसे हैगे जिहड़े नशे की भेट चढ़ गए, तो जिहड़े बाकी बचे नौजवान हुण इहदे च फसे आ। तो साडा मिशन इहो ही है मौके दे उत्ते कि नौजवानी नूं सांभणा, तो नौजवानी सांभण दे विच हकूमत बुरी तरह असफल रही है। तो जे असीं इस राह ते तुरे हाँ ते हकूमत नूं मैं गल कहना चाहुंदा कि जां ते तुसीं इहनां मां प्यो नूं जवाब दे दिओ आण के, किसी दा पुत गोलियां नाल कतल कर दित्ता जांदा है उहदा का इनसाफ तुहाडे कोल दित्ता नहीं जांदा, जिहड़े गोलियां नाल नहीं मरदे उहनां नूं नशे नाल मार दिंदे जो, उहदा इनसाफ तुहानूं नहीं मिलदा। ते जे कोई धर्म दा प्रचार किते करदा तां उहदे खिलाफ़ तुसीं प्रापोगंडा करदे जो। सो मेरी इह बेनती, हकूमत नूं भी अपील है ते उह इहनूं मन्नण, ते जे कोई नशे दे खिलाफ़ उह मुहिम चला सकदे ते चलाउण, नहीं ते असीं ते चलाउणी है। फिर सानू ना कहन भी तुसीं इदां क्यों करदे जो, उदां क्यों करदे जो। सो इन्हां माँ प्यो नूं, इन्हां परिवार नूं भी इहो ही हुण ते गुरु सतगुरु सच्चे पातशाह दा भाणा ही मन्निया जा सकदा। तो असीं इह उम्मीद करदे भी जिहड़ा नौजवान अज्ज 1.5 साल दी उम्र है, इहो ही गुरु साहिब अग्गे अरदास करदे भी जदों नूं इह जवानी ते पैर रखे उदों नूं पंजाब 'च इहो जिहा कोड़ ना होवे, संघर्ष दे विच जीवन लेखे लग जावे। मेरी इन्हां दे बापू जी नाल गल हुई सी कि इहनूं चंगा उह भी घट समां आया भी खाड़कूवाद दे विच साडे घरां दे घर नौजवान लेखे लगे पंथ दे, पर अज्ज उहनां दे समागमां ते जाईदा, उन्होंने याद करीदा। वह मौत जी फिर भी गैरतमंदा की मौत है, शहीदी है। इतने जी मौत हो रही है वह कित किसी लेखे दे विच नहीं, माँ प्यो बेचारे कह लगे डरते हैं भी साडा पुत कि राह तुर गया, तो लोग पिंड भी आण के फिर जिक्र नहीं करते, कि पर्दा रखना बंद करिए। बिल्कुल जे कोई नौजवान नशे से लगा है वो माँ प्यो भी खुल के संसार गल करनी चाहिए है समाज के, बाकी पिंड के लोगों भी मदद करके नौजवानों ने इस राह तो हटाना चाहिए। धर्म का प्रचार सब तो वड्डी जरूरत है। सो इन मेरी बेनती है जी, वाह कहती है लगातार सरकार कहती है नशा छुड़ाऊ केंद्र खोले ने लगातार, असं जे बार्डर पार तो हिरण वारी उन्होंने फड़ रहे हैं, जो गुजरात तो आ रही उन्होंने फड़ रहे हैं, जो जम्मू कश्मीर तो आ रही उन्होंने फड़ रहे हैं, तो लगता नहीं कि पिंड के नौजवानों पिंड के लोगों को भी इकट्ठे होना पैना इन्हें नशा तस्करों के खिलाफ, जो लोग बोलते ही नहीं उन्होंने भी इकट्ठे होना पैना कि नत्त पाई जा सके। देखो प्रशासन निजाम सारा कुछ फेल हो चुका है, जे सरकार कुछ कर रही होंगी तो आज दिन सानू वेखने ना पेंदे। पिंड के नौजवानों पिंड के बजुर्गों मेरी अपील है कि पिंडा का पैरा आपां नूं आप रखना पैना,
पिंड च केड़ी चीज़ नहीं विकनी चाहिए वो बंद आप करवानी पैनी किसी ने आण के नहीं करवानी तुसी प्रशासन की लो जिथे मदद लई जा सकती पर जे नहीं करते तो मतलब ही नौजवान अपने खुले तो नहीं छड़ देने मरन ना जो कुछ करन दी लोड़ है करना है ਉਹਦੇ ਲਈ ਪ੍ਰਸ਼ਾਸਨ ਨੂੰ ਇਹ ਵੀ ਜੇ ਤੁਸੀਂ ਕਰ ਲਓਗੇ ਠੀਕ ਹੈ ਨਹੀਂ ਤਾਂ ਸਾਨੂੰ ਤਾਂ ਕੁਛ ਨਾ ਕੁਛ ਕਰਨਾ ਹੀ ਪਊਗਾ ਤੁਸੀਂ ਰੂਪਰੇਖਾ ਤਿਆਰ ਕੀਤੀ ਹੈ ਸੰਬੰਧੀ ਦੇਖੋ ਸਾਡੀ ਫਿਲਹਾਲ ਤੇ ਰੂਪਰੇਖਾ ਵੀ ਬੇਨਤੀ ਤੇ ਚੱਲਣ ਡਿਆ ਕੰਮ ਪੀਣ ਵਾਲਿਆਂ ਨੂੰ ਤਾਂ ਸਦੀ ਵੀ ਬੇਨਤੀ ਕਰਾਂਗੇ ਵੇਚਣ ਵਾਲਿਆਂ ਨੂੰ ਹਜੇ ਬੇਨਤੀ ਕਰ ਰਹੇ ਹਾਂ ਵੀ ਹਟ ਜਾਓ ਤੁਹਾਡਾ ਇਹ ਕਾਰੋਬਾਰ ਹੋ ਸਕਦਾ ਪਰ ਕਿਸੇ ਦੇ ਪੁੱਤਾਂ ਦੇ ਸੇਵੇ ਵੱਲ ਰਹੇ ਆ ਤੁਸੀਂ ਇਹ ਕਾਰੋਬਾਰ ਤੋਂ ਬਾਜ ਆ ਜਾਓ ਬਿਲਕੁਲ ਹੈ ਅਤੇ ਇਸ ਕਰਕੇ ਜੇ ਉਹ ਨਹੀਂ ਬਾਜ ਆਉਣਗੇ ਫਿਰ ਉਹਦਾ ਤਰੀਕਾ ਅਸੀਂ ਲੱਭ ਲਾਂਗੇ ਕੋਈ ਗੱਲ ਨਹੀਂ ਹਾਲੇ ਤਾਂ ਪ੍ਰਸ਼ਾਸਨ ਨੂੰ ਇਹ ਗੱਲ ਕਹੀ ਆ ਕਿ ਤੁਸੀਂ ਇਹਨਾਂ ਨੂੰ ਨੱਥ ਪਾ ਲਓ ਨਹੀਂ ਤਾਂ ਬਾਅਦ ਨੂੰ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਨੱਥ ਪਾਉਣਗੇ ਫਿਰ ਤੁਸੀਂ ਕਹੋਗੇ ਵੀ ਜੀ ਕਾਨੂੰਨ ਹੱਥ 'ਚ ਆ ਗਿਆ ਜੀ ਉਹ ਹੋ ਗਿਆ ਜੀ ਹੋ ਗਿਆ ਪਰ ਤੁਸੀਂ ਦੱਸੋ ਵੀ ਜਿਹੜੀ ਆਹ ਹਾਲਤ ਹੈ ਇਹ ਤੋਂ ਬਾਅਦ ਵੀ ਜੇ ਕਿਸੇ ਦੀ ਜ਼ਮੀਰ ਨਹੀਂ ਜਾਗਦੀ ਤਾਂ ਫਿਰ ਤਾਂ ਬਹੁਤ ਸ਼ਰਮ ਵਾਲੀ ਗੱਲ ਹੈ ਫਿਰ ਤਾਂ ਇਹਨਾਂ ਨੂੰ ਸਰਕਾਰਾਂ ਭੰਗ ਕਰਕੇ ਐਲਾਨ ਦੇਣਾ ਚਾਹੀਦਾ ਵੀ ਇੱਥੇ ਕਿਸੇ ਦਾ ਰਾਜ ਨਹੀਂ ਹੈਗਾ ਇੱਥੇ ਕੋਈ ਕਾਨੂੰਨ ਨਹੀਂ ਕੋਈ ਕਾਇਦਾ ਨਹੀਂ ਇੱਥੇ ਜੋ ਮਰਜ਼ੀ ਆਪਣੀ ਮਰਜ਼ੀ ਕਰੇ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਬਾਰੇ ਤੁਸੀਂ ਡੇਢ ਮਹੀਨੇ ਦਾ ਸਮਾਂ ਦਿੱਤਾ ਡੇਢ ਮਹੀਨਾ ਦੇ ਵਿੱਚ ਨਾ ਇਨਸਾਫ ਮਿਲਿਆ ਤਾਂ ਕੀ ਅੱਗੇ ਐਕਸ਼ਨ ਲਿਆ ਜਾਵੇ ਕੀ ਰੂਪਰੇਖਾ ਹੋਰ ਤੁਸੀਂ ਤਿਆਰ ਕੀਤੀ ਹੋਵੇਗੀ ਦੇਖੋ ਅਸੀਂ ਉਹਦੇ ਮਤਲਬ ਕਿ ਪ੍ਰੈਸ ਕਾਨਫਰੰਸ ਕਰਾਂਗੇ ਛੇਤੀ ਉਹਦੇ 'ਚ ਇਹ ਆ ਵੀ ਸਾਰਾ ਪੰਥ ਗੁਰਮਤਾ ਕਰੇ ਮੇਰੇ ਇਕੱਲੇ ਦਾ ਫੈਸਲਾ ਤਾਂ ਕਿਤੇ ਇਹ ਨਹੀਂ ਪੰਥਕ ਫੈਸਲਾ ਨਹੀਂ ਮੰਨਿਆ ਜਾਣਾ ਨਾ ਮੈਂ ਸਾਰੀਆਂ ਪੰਥਕ ਧਿਰਾਂ ਨੂੰ ਅਪੀਲ ਕਰਦਾ ਵੀ ਸਾਰੀਆਂ ਧਿਰਾਂ ਇਕੱਠੀਆਂ ਹੋਣ ਡੇਢ ਮਹੀਨੇ ਦਾ ਸਮਾਂ ਸਰਕਾਰ ਕੁਝ ਨਹੀਂ ਮੰਨਦੀ ਅਤੇ ਪੰਥ ਇਕੱਠਾ ਹੋ ਕੇ ਗੁਰਮਤਾ ਕਰੇ ਤੁਸੀਂ ਕੜੀ ਬਣੋਗੇ ਸਾਰਿਆਂ ਨੂੰ ਇਕੱਠਾ ਕਰਨ ਦੇ ਵਿੱਚ ਬਿਲਕੁਲ ਅਸੀਂ ਤਾਂ ਪੰਥਕ ਦੇਖੋ ਗੁਰੂ ਦੀ ਬੇਅਦਬੀ ਦੇ ਮਸਲੇ 'ਤੇ ਇਕੱਠਾ ਤਾਂ ਲੋਕਾਂ ਨੂੰ ਆਪ ਹੋਣਾ ਚਾਹੀਦਾ ਇਹ ਮਸਲਾ ਕੋਈ ਮੇਰਾ ਨਿੱਜੀ ਮਸਲਾ ਤਾਂ ਹੈ ਨਹੀਂ ਗਾ ਮੇਰਾ ਗੁਰੂ ਇਕੱਲੇ ਦਾ ਥੋੜ੍ਹੀ ਹੈ ਸਾਰੇ ਸੰਸਾਰ ਦਾ ਗੁਰੂ ਸਾਰੇ ਸਿੱਖਾਂ ਦਾ ਗੁਰੂ ਹੈ ਅਤੇ ਜਿਹੜੀ ਜਥੇਬੰਦੀ ਇਹ ਮਸਲੇ 'ਤੇ ਵੀ ਮੇਰਾ ਸੱਦਾ ਟਿਕਣ ਡਈ ਹੈ ਅਤੇ ਉਹਨੂੰ ਆਪ ਸੋਚਣਾ ਚਾਹੀਦਾ ਵੀ ਇਹ ਮੈਨੂੰ ਲੱਗਦਾ ਨਹੀਂ ਵੀ ਅਸੀਂ ਗੁਰੂ ਨਾਲ ਪ੍ਰੇਮ ਕਰਦੇ ਹਾਂ ਜੇ ਇਹਨਾਂ ਦੇ ਸਾਰੇ ਸਾਡੇ ਸਾਰਿਆਂ ਦਾ ਪਿਓ ਇੱਕੋ ਹੀ ਹੈ ਅਤੇ ਜੇ ਉਹਦੀ ਪੱਗ ਨੂੰ ਹੱਥ ਪੈਂਦਾ ਅਤੇ ਕੋਈ ਪੁੱਤ ਇੱਕ ਦੂਜੇ ਨੂੰ ਸਦੇ ਘੱਲਦੇ ਹੁੰਦੇ ਆ ਤੁਹਾਨੂੰ ਕੀ ਲੱਗਦਾ ਕਿੱਦਾਂ ਰੈਕਸ਼ਨ ਹੋਣਾ ਚਾਹੀਦਾ ਜੇ ਨਾ ਸਾਫ਼ ਦੇਖੋ ਮੈਂ ਤਾਂ ਕਿਹਾ ਸਰਬੱਤ ਖਾਲਸਾ ਸੱਦਿਆ ਜਾਵੇ ਅਤੇ ਆਪਣਾ ਕਾਨੂੰਨ ਘੜਿਆ ਜਾਵੇ ਵੀ ਬੇਅਦਬੀ ਵੀ ਰੋਕਣੀ ਕਿਵੇਂ ਆ ਸਰਕਾਰਾਂ ਇਹ ਕੰਮ 'ਚ ਅਸਫਲ ਹੋ ਗਈਆਂ ਨੇ ਸਰਕਾਰਾਂ ਦੇ ਹੱਥ ਪੱਲੇ ਕੁਛ ਨਹੀਂ ਹੈਗਾ ਉਹਨਾਂ ਨੇ ਹੱਥ ਖੜੇ ਕਰ ਦਿੱਤੇ ਉਹਨਾਂ ਦੇ ਮੰਤਰੀ ਆਪ ਆਣ ਕੇ ਕਹੀ ਜਾਂਦੇ ਨੇ ਵੀ ਸਾਡੇ ਅਸੀਂ ਨਹੀਂ ਕਰ ਸਕਦੇ ਕੁਛ ਉਹਨਾਂ ਦਾ ਇੱਕ ਮੰਤਰੀ ਕਹਿੰਦਾ ਡੇਢ ਮਹੀਨਾ ਸਮਾਂ ਦੇ ਦਿਓ ਸੋ ਡੇਢ ਮਹੀਨਾ ਦਾ ਸਮਾਂ ਦਿੱਤਾ ਉਹ ਤੋਂ ਬਾਅਦ 'ਚ ਪੰਥ ਇਕੱਠਾ ਹੋਵੇ ਗੁਰਮਤਾ ਕਰੇ ਤੁਹਾਡਾ ਤਾਜ਼ਾ ਬਿਆਨ ਇੱਕ ਆਇਆ ਕਿ ਸਾਈ ਭਾਈਚਾਰੇ ਨੂੰ ਲੈ ਕੇ ਕਿ ਤੁਸੀਂ ਵੀ ਸ਼ਸਤਰਧਾਰੀ ਹੋਵੋ ਜੇ ਕਹਿੰਦੇ ਹੋ ਅਤੇ ਛਿੱਤਰ ਫੇਰਾਂਗੇ ਫਿਰ ਅਸੀਂ ਵੀ ਅੱਗੋਂ ਸ਼ਸਤਰਧਾਰੀ ਹੋ ਕੇ ਤੁਹਾਨੂੰ ਲੱਗਦਾ ਕਿ ਅਜਿਹੇ ਬਿਆਨ ਤੁਹਾਨੂੰ ਦੇਣੇ ਚਾਹੀਦੇ ਆ ਦੇਖੋ ਲਗਾਤਾਰ ਅੱਗੇ ਬਿਆਨ ਇਹ ਬਿਆਨ ਜਵਾਬ ਦੇ ਵਿੱਚ ਦਿੱਤਾ ਅਸਾਈ ਕਿਹਨੂੰ ਕਹਿ ਰਹੇ ਆ ਵੀ ਅਸੀਂ ਹਥਿਆਰ ਚਲਾਉਣੇ ਸਿੱਖਾਂਗੇ ਹੁਣ ਕਿਹਨੂੰ ਧਮਕੀ ਦੇ ਰਹੇ ਆ ਅਤੇ ਅਸੀਂ ਤਾਂ ਅੱਗੇ ਉਹੀ ਗੱਲ ਕਹੀ ਆ ਨਹੀਂ ਕੋਈ ਨਹੀਂ ਹੋ ਸਕਦਾ ਹਰ ਕੋਈ ਨਹੀਂ ਹੋ ਸਕਦਾ ਸ਼ਸਤਰ ਗੁਰੂ ਨੇ ਕੇਵਲ ਬਖਸ਼ੇ ਨੇ ਸਿੱਖਾਂ ਨੂੰ ਦੂਜੀਆਂ ਕੌਮਾਂ ਨੂੰ ਸ਼ਸਤਰਧਾਰੀ ਹੋਣ ਦਾ ਹੁਕਮ ਕਿਹੜੇ ਪੈਗੰਬਰ ਨੇ ਦਿੱਤਾ ਸਾਨੂੰ ਇਹ ਬਿਆਨ ਦੇਣੇ ਪੰਜਾਬ 'ਚ ਰਹਿ ਕੇ ਵੀ ਅਸੀਂ ਸ਼ਸਤਰਧਾਰੀ ਹੋਵਾਂਗੇ ਅਤੇ ਸਾਨੂੰ ਫਿਰ ਅਸੀਂ ਕਿਹਾ ਵੀ ਅਸੀਂ ਕਿਹੜਾ ਚੂੜੀਆਂ ਪਾਈਆਂ ਨੇ ਆਪਣੀ ਫਾਜ਼ਤਰੀ ਸ਼ਸਤਰ ਤਾਂ ਕੋਈ ਨਹੀਂ ਰੱਖ ਸਕਦਾ ਰੱਖਣ ਜੀ ਸਦਕੇ ਰੱਖਣ ਸਾਨੂੰ ਕਿਸ ਸੁਣਾਉਂਦੇ ਜੇ ਪ੍ਰੈਸ ਕਾਨਫਰੰਸਾਂ ਕਰਕੇ ਜਾਂ ਮੀਡੀਆ 'ਚ ਆਣ ਕੇ ਗੱਲ ਦੱਸਣ ਦੀ ਕੀ ਲੋੜ ਹੈ ਸੋ ਇਸ ਕਰਕੇ ਮੈਂ ਤਾਂ ਇਹ ਗੱਲ ਕਹੀ ਵੀ ਜਿਹੜਾ ਜਿਵੇਂ ਜਿਹੋ ਜਿਹੀ ਤ੍ਰਿਸ਼ਨਾ ਲੈ ਕੇ ਸਾਡੇ ਕੋਲ ਆਊ ਉਹੋ ਜਿਹੀ ਅੱਗਿਓਂ ਘਰ ਪੂਰੇ ਕਰਕੇ ਤੁਰਦਾਂਗੇ ਜੇ ਕੋਈ ਪ੍ਰੇਮ ਮੁਹੱਬਤ ਨਾਲ ਵਿਚਾਰ ਕਰਨ ਆਊਗਾ ਉਹਨਾਂ ਵਿਚਾਰ ਕਰਾਂਗੇ ਬੈਠ ਕੇ ਜੇ ਕੋਈ ਕਹੂਗਾ ਵੀ ਅਸੀਂ ਤਿਆਰ ਬਰ ਤਿਆਰ ਹੋ ਕੇ ਉਹਨਾਂ ਤਾਂ ਅਸੀਂ ਤਾਂ ਦੱਸਿਆ ਵੀ ਅਸੀਂ ਅੱਗੇ ਤਿਆਰ ਬਰ ਤਿਆਰ ਹਾਂ ਜੁਗਾਂ ਜੁਗਾਂ ਤੋਂ ਤਿਆਰ ਬਰ ਤਿਆਰ ਹੀ ਬੈਠੇ ਹਾਂ ਅਤੇ ਜਿਹਨੇ ਜਿੱਦਾਂ ਦੀ ਤਿਆਰੀ ਕਰਕੇ ਆਉਣਾ ਉਹ ਆ ਜਾਵੇ ਉੱਦਾਂ ਦਾ ਜਵਾਬ ਦੇ ਮਤ ਦੇ ਲੋਕਾਂ ਨੇ ਪਿਛਲੇ ਦਿਨ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਮੁਲਾਕਾਤ ਕੀਤੀ ਹੈ ਕਿ ਇਹ ਜਿਹੜੇ ਲੋਕ ਆ ਜਿਹੜਾ ਝੂਠਾ ਪ੍ਰਚਾਰ ਕਰ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਉਹਨਾਂ ਦੇ ਖਿਲਾਫ਼ ਅਸੀਂ ਵੀ ਐਕਸ਼ਨ ਕਰਾਂਗੇ ਤੁਸੀਂ ਉਹਨਾਂ ਈਸਾਈ ਪ੍ਰਚਾਰਕਾਂ ਨਾਲ ਈਸਾਈ ਮਤ ਦੇ ਉਹਨਾਂ ਲੋਕਾਂ ਨਾਲ ਗੱਲਬਾਤ ਕੀਤੀ ਆ ਕਿ ਇਹ ਜਿਹੜਾ ਪ੍ਰਚਾਰ ਰੋਕਿਆ ਜਾਵੇ ਤੁਸੀਂ ਵੀ ਨਾਲ ਲੱਗ ਕੇ ਰੋਕੋ ਜਿਹੜਾ ਗੁੰਮਰਾਹ ਕੀਤਾ ਜਾਂਦਾ ਲੋਕਾਂ ਨੂੰ ਸਾਡੀ ਉਹਨਾਂ ਨੂੰ ਅਪੀਲ ਹੈ ਜੇ ਕੋਈ ਸਿਰਦ ਬੰਦੇ ਨੇ ਤੁਹਾਡੇ ਬੰਦੇ ਵਿਗੜੇ ਨੇ ਰੋਕਣਾ ਤੁਸੀਂ ਸਾਡਾ ਫਰਜ਼ ਨਹੀਂ ਤੁਸੀਂ ਰੋਕ ਲਓ ਠੀਕ ਨਹੀਂ ਤਾਂ ਅਸੀਂ ਰੋਕ ਲਵਾਂਗੇ ਅਸੀਂ ਤਾਂ ਰੋਕਣ ਤੁਰੇ ਹੀ ਹਾਂ ਇਹ ਅਸੀਂ ਉਹਨਾਂ ਨੂੰ ਅਪੀਲਾਂ ਪੂਲਾਂ ਨਹੀਂ ਕਰਨੀਆਂ ਮੁਲਾਕਾਤਾਂ ਸਾਡੇ ਕੋਲ ਨਹੀਂ ਹੁੰਦੀਆਂ ਉਹਨਾਂ ਨੂੰ ਨਹੀਂ ਪਤਾ ਵੀ ਪਖੰਡ ਕਰ ਰਹੇ ਨੇ ਜੇ ਪਤਾ ਵਾ ਤਾਂ ਸਾਡੇ ਨਾਲ ਮਿਲ ਕੇ ਉਹਨੇ ਕੀ ਕਰਨਾ ਆਪਣੇ ਬੰਦੇ ਨੂੰ ਨੱਥ ਪਾ ਲਓ ਕੋਈ ਸਾਡੇ ਘਰ ਦਾ ਜੀ ਹੋਵੇ ਕਿਤੇ ਜਾ ਕੇ ਕੋਈ ਬਦਤਮੀਜੀ ਕਰੇ ਕੋਈ ਗਲਤ ਕੰਮ ਕਰੇ ਰੋਕਣ ਦਾ ਫਰਜ਼ ਸਾਡਾ ਸਾਨੂੰ ਹੁਣ ਵਾਰ ਵਾਰ ਉਹ ਕਹਿਣ ਵੀ ਸਾਨੂੰ ਮਿਲ ਕੇ ਜਾਓ ਇੱਦਾਂ ਦੀ ਗੱਲਾਂ ਹੁੰਦੀਆਂ ਜਿਹੜੇ ਸਿਰ ਦੇ ਸਾਈ ਭਾਈਚਾਰੇ ਦੇ ਲੋਕ ਨੇ ਉਹ ਇਹਨਾਂ ਬੰਦੇ ਨੂੰ ਆਪ ਨੱਥ ਪਾਉਣ 'ਤੇ ਚੰਗੀ ਗੱਲ ਹੈ ਸਿੱਖੀ ਪ੍ਰਚਾਰ ਲਈ ਅਗਲੀ ਰੂਪਰੇਖਾ ਕੀ ਹੈ ਇਹੋ ਹੀ ਰੂਪਰੇਖਾ ਜੀ ਸਿੱਖੀ ਪ੍ਰਚਾਰ ਅਤੇ ਅੱਜ ਇਹੋ ਹੀ ਪ੍ਰਚਾਰ ਹੈ ਵੀ ਨੌਜਵਾਨ ਸਾਡੇ ਵਾਜਣ ਗੁਰਸਿੱਖੀ ਗੁਰ ਜਿਹੜੇ ਬਾਣੀ ਬਣਦੇ ਧਾਰਨੀ ਬਣ ਜਾਣ ਤਿਆਰ ਬਰ ਤਿਆਰ ਹੋਣ ਸ਼ਸਤਰਧਾਰੀ ਹੋਣ ਉਹਦੇ ਨਾਲ ਇਹ ਫਰਕ ਪਊਗਾ ਵੀ ਪਿੰਡਾਂ ਦੇ ਵਿੱਚ ਜਦੋਂ ਕਾਨੂੰਨ ਅਵਸਥਾ ਫੇਲ ਹੋ ਰਹੀ ਹੈ ਦਿਨੋਂ ਦਿਨ ਘੱਟੋ ਘੱਟ ਆਪਣਾ ਅਤੇ ਗੁਰੂ ਦੇ ਲੜ ਲਾ ਕੇ ਅਸੀਂ ਆਪ ਅਤੇ ਪਿੰਡਾਂ ਦਾ ਬਚਾਅ ਕਰ ਸਕੀਏ ਨਿੱਜੀ ਤੌਰ 'ਤੇ ਉਹਨਾਂ ਨੌਜਵਾਨ ਨੂੰ ਮਿਲਿਆ ਜਾਵੇਗਾ ਤੁਹਾਡੇ ਵੱਲੋਂ ਕਿ ਜਿਹੜੇ ਇਸ ਨਸ਼ੇ ਦੇ ਕੋਟ ਦੇ ਵੀ ਮੈਂ ਤਾਂ ਸੱਦਾ ਦਿੱਤਾ ਖੁੱਲ੍ਹਾ ਵੀ ਭਾਈ ਆਓ ਇੱਕ ਵਾਰੀ ਮੁਲਾਕਾਤ ਕਰੋ ਪੀਣ ਵਾਲੇ ਵੀ ਕਰੋ ਅਤੇ ਵੇਚਣ